ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਪੋਡਕਾਸਟ। ਅੱਜ ਆਪਾਂ ਗੱਲ ਕਰਾਂਗੇ ਪੁਰਤਗਾਲ ਵਿੱਚ ਘਰ ਲੈਣ ਵਾਲੇ ਨਵੇਂ ਕਾਨੂੰਨ ਬਾਰੇ। ਇਸ ਕਾਨੂੰਨ ਰਾਹੀਂ 18 ਤੋਂ 35 ਸਾਲ ਤੱਕ ਦੇ ਲੋਕ ਬੈਂਕ ਨੂੰ ਬਿਨਾਂ ਡਾਊਨ ਪੇਮੈਂਟ ਦਿੱਤੇ ਘਰ ਲੈ ਸਕਦੇ ਹਨ। ਕੀ ਹੈ ਇਹ ਸਾਰਾ ਕਾਨੂੰਨ? ਕੌਣ ਘਰ ਲੈ ਸਕਦਾ ਹੈ? ਕਿਹੜੇ ਡਾਕੂਮੈਂਟ ਚਾਹੀਦੇ ਹਨ? ਇਸ ਸਾਰੇ ਕਾਨੂੰਨ ਨੂੰ ਆਪਾਂ ਆਸਾਨ ਸ਼ਬਦਾਂ ਵਿੱਚ ਸਮਝਾਂਗੇ। ਆਪਣੀ ਗੱਲਬਾਤ ਦਾ ਆਧਾਰ ਇਮੀਗ੍ਰਾਂਟਸ ਘਰ ਕਿਵੇਂ ਲੈ ਸਕਦੇ ਹਨ ਇਹੀ ਰਹੇਗਾ। ਕਿਸੇ ਨੇ ਟਰਾਈ ਕੀਤੀ ਸੀ ਉਸ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਜਾਣਦੇ ਹਾਂ ਆਪਾਂ ਇਹ ਕਾਨੂੰਨ ਕੀ ਹੈ। ਇਹ ਕਾਨੂੰਨ 27 ਸਤੰਬਰ 2024 ਨੂੰ ਪਾਸ ਹੋਇਆ ਸੀ। 1 ਜਨਵਰੀ 2025 ਤੋਂ ਇਹ ਕਾਨੂੰਨ ਪੂਰੀ ਤਰ੍ਹਾਂ ਲਾਗੂ ਹੋ ਚੁੱਕਿਆ ਹੈ। ਇਸ ਕਾਨੂੰਨ ਰਾਹੀਂ ਜੇਕਰ ਤੁਹਾਡੀ ਉਮਰ 18 ਤੋਂ 35 ਸਾਲ ਤੱਕ ਹੈ ਤਾਂ ਤੁਸੀਂ ਬੈਂਕ ਨੂੰ ਬਿਨਾਂ ਡਾਊਨ ਪੇਮੈਂਟ ਦਿੱਤੇ ਘਰ ਖਰੀਦ ਸਕਦੇ ਹੋ। ਨੋਰਮਲੀ ਜਦੋਂ ਆਪਾਂ ਪੁਰਤਗਾਲ ਵਿੱਚ ਬੈਂਕ ਰਾਹੀਂ ਘਰ ਲੈਂਦੇ ਹਾਂ ਤਾਂ 10 ਤੋਂ 20% ਤੱਕ ਬੈਂਕ ਨੂੰ ਡਾਊਨ ਪੇਮੈਂਟ ਦੇਣੀ ਪੈਂਦੀ ਹੈ। ਪਰ ਇਸ ਸਕੀਮ ਰਾਹੀਂ ਬੈਂਕ ਨੂੰ ਇਹ ਡਾਊਨ ਪੇਮੈਂਟ ਸਰਕਾਰ ਵੱਲੋਂ ਦਿੱਤੀ ਜਾਵੇਗੀ। ਇਹ ਕਾਨੂੰਨ ਬਣਾਉਣ ਦਾ ਮਕਸਦ ਪੁਰਤਗਾਲ ਵਿੱਚ ਘਰਾਂ ਦਾ ਬਹੁਤ ਜ਼ਿਆਦਾ ਮਹਿੰਗਾ ਹੋਣਾ ਹੈ। ਸਰਕਾਰ ਇਸ ਰਾਹੀਂ ਨੌਜਵਾਨਾਂ ਦੀ ਮਦਦ ਕਰਨਾ ਚਾਹੁੰਦੀ ਹੈ। ਇਸ ਰਾਹੀਂ ਤੁਹਾਨੂੰ 100% ਲੋਨ ਬੈਂਕ ਤੋਂ ਮਿਲ ਜਾਵੇਗੀ। ਇਸ ਰਾਹੀਂ ਤੁਸੀਂ 4.5 ਲੱਖ ਦੀ ਕੀਮਤ ਤੱਕ ਦਾ ਘਰ ਖਰੀਦ ਸਕਦੇ ਹੋ। ਇਸ ਤੋਂ ਵੱਧ ਤੇ ਇਹ ਸਕੀਮ ਲਾਗੂ ਨਹੀਂ ਹੋਵੇਗੀ। ਵੱਡੀ ਗੱਲ ਇਸ ਕਾਨੂੰਨ ਦੀ ਇਹ ਹੈ ਕਿ ਜਿਹੜਾ ਆਪਾਂ ਘਰ ਲੈ ਕੇ ਉਸ ਦੀ ਰਜਿਸਟਰੀ ਕਰਾਉਂਦੇ ਹਾਂ, ਰਜਿਸਟਰੀ ਫੀਸ ਵੀ ਨਹੀਂ ਲੱਗੇਗੀ, 100% ਫ੍ਰੀ ਹੈ। ਇਸ ਸਕੀਮ ਦੇ ਅੰਡਰ ਕੌਣ ਆਉਂਦਾ ਹੈ? ਕਾਨੂੰਨ ਦੇ ਮੁਤਾਬਕ ਜਿਨ੍ਹਾਂ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ ਜਾਂ ਜਿਨ੍ਹਾਂ ਕੋਲ ਪੁਰਤਗਾਲ ਦਾ ਰੈਜ਼ੀਡੈਂਸੀ ਕਾਰਡ ਹੈ ਉਹ ਇਸ ਸਕੀਮ ਦੇ ਫਾਇਦਾ ਲੈ ਸਕਦੇ ਹਨ। ਜਿਨ੍ਹਾਂ ਕੋਲ ਨੈਸ਼ਨੈਲਿਟੀ ਹੈ ਉਹ ਤਾਂ ਜ਼ਰੂਰ ਟਰਾਈ ਕਰੋ। ਬਾਕੀ ਆਪਾਂ ਗੱਲ ਕਰਦੇ ਹਾਂ ਕਿ ਰੈਜ਼ੀਡੈਂਸੀ ਕਾਰਡ ਵਾਲੇ ਵੀ ਇਸ ਸਕੀਮ ਦਾ ਜ਼ਰੂਰ ਫਾਇਦਾ ਲਵੋ। ਇਸ ਲਈ ਤੁਹਾਡੀ ਆਮਦਨ 1 ਸਾਲ ਵਿੱਚ 81,000 ਯੂਰੋ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਹੁਤ ਸਾਰੇ ਆਪਣੇ ਵੀਰ ਹਨ ਜੋ ਵਧੀਆ ਕੰਟਰੈਕਟ 'ਤੇ ਕੰਮ ਕਰਦੇ ਹਨ, ਉਹਨਾਂ ਦੀਆਂ ਤਨਖਾਹਾਂ ਬੈਂਕ ਵਿੱਚ ਆਉਂਦੀਆਂ ਹਨ। ਬਹੁਤ ਸਾਰੇ ਵੀਰ ਆਪਣੇ ਉਬਰ ਦਾ ਕੰਮ ਕਰਦੇ ਹਨ, ਉਹ ਵੀ ਵਧੀਆ ਪੈਸੇ ਕਮਾਉਂਦੇ ਹਨ। ਉਹ ਵੀ ਇਸ ਬਾਰੇ ਜ਼ਰੂਰ ਸੋਚਣ। ਜੇਕਰ ਤੁਸੀਂ ਇਸ ਸਕੀਮ ਰਾਹੀਂ ਘਰ ਲੈਂਦੇ ਹੋ ਤਾਂ ਬੈਂਕ ਦੀ ਕਿਸ਼ਤ ਤੁਹਾਡੀ ਤਨਖਾਹ ਦਾ ਸਿਰਫ 50% ਹੋ ਸਕਦੀ ਹੈ। ਉਦਾਹਰਨ, ਜੇਕਰ ਤੁਹਾਡੀ ਤਨਖਾਹ 1000 ਯੂਰੋ ਹੈ ਤਾਂ ਬੈਂਕ ਦੀ ਕਿਸ਼ਤ 500 ਤੋਂ ਜ਼ਿਆਦਾ ਨਹੀਂ ਹੋਵੇਗੀ। ਇਹ ਵੀ ਇੱਕ ਚੰਗੀ ਗੱਲ ਹੈ। ਜੇਕਰ ਤੁਹਾਡੀ ਉਮਰ 18 ਤੋਂ 30 ਸਾਲ ਤੱਕ ਹੈ ਤਾਂ ਕਿਸ਼ਤਾਂ 40 ਸਾਲ ਤੱਕ ਦੀਆਂ ਹੋ ਸਕਦੀਆਂ ਹਨ। ਜੇਕਰ ਤੁਹਾਡੀ ਉਮਰ 31 ਤੋਂ 35 ਸਾਲ ਤੱਕ ਹੈ ਤਾਂ ਕਿਸ਼ਤਾਂ 37 ਸਾਲ ਤੱਕ ਹੋਣਗੀਆਂ। ਜੇਕਰ ਤੁਸੀਂ ਇਸ ਸਕੀਮ ਰਾਹੀਂ ਘਰ ਲੈਂਦੇ ਹੋ ਤਾਂ ਤੁਹਾਡੇ ਨਾਮ 'ਤੇ ਪਹਿਲਾਂ ਕੋਈ ਘਰ ਨਹੀਂ ਹੋਣਾ ਚਾਹੀਦਾ। ਤੁਸੀਂ ਸਿਰਫ ਪਹਿਲਾ ਘਰ ਹੀ ਇਸ ਸਕੀਮ ਰਾਹੀਂ ਲੈ ਸਕਦੇ ਹੋ। ਇਹ ਘਰ ਤੁਸੀਂ ਪਹਿਲੇ 6 ਸਾਲਾਂ ਤੱਕ ਕਿਰਾਏ 'ਤੇ ਨਹੀਂ ਦੇ ਸਕਦੇ। ਪਰ ਇਸ ਵਿੱਚ ਕੁਝ ਨਿਯਮ ਹਨ ਜਿਸ ਰਾਹੀਂ ਤੁਸੀਂ ਇਹ ਘਰ ਕਿਰਾਏ 'ਤੇ ਦੇ ਸਕਦੇ ਹੋ। ਉਦਾਹਰਨ, ਜੇਕਰ ਤੁਸੀਂ 100 ਕਿਲੋਮੀਟਰ ਦੀ ਦੂਰੀ 'ਤੇ ਕੰਮ ਕਰਨ ਲਈ ਚਲੇ ਜਾਂਦੇ ਹੋ ਅਤੇ ਉੱਥੇ ਹੀ ਰਹਿੰਦੇ ਹੋ, ਫਿਰ ਤੁਸੀਂ ਇਸ ਘਰ ਨੂੰ ਕਿਰਾਏ 'ਤੇ ਦੇ ਸਕਦੇ ਹੋ। ਇਸ ਸਕੀਮ ਰਾਹੀਂ ਤੁਸੀਂ ਸਿਰਫ ਇੱਕ ਹੀ ਘਰ ਲੈ ਸਕਦੇ ਹੋ। ਜੇ ਆਪਾਂ ਇਮੀਗ੍ਰਾਂਟਸ ਜਾਂ ਆਪਣੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਜ਼ਰੂਰ ਘਰ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ 20-25 ਹਜ਼ਾਰ ਯੂਰੋ ਡਾਊਨ ਪੇਮੈਂਟ ਦੇਣੀ ਹੋਵੇ ਤਾਂ ਇੰਡੀਆ ਦੇ ਬਹੁਤ ਜ਼ਿਆਦਾ ਪੈਸੇ ਬਣ ਜਾਂਦੇ ਹਨ ਜੋ ਕਿ ਦੇਣੇ ਆਸਾਨ ਨਹੀਂ ਹਨ। ਬਾਕੀ ਟਰਾਈ ਕਰੋ। ਜੇਕਰ ਕਿਸੇ ਨੂੰ ਮਿਲਦਾ ਹੈ ਤਾਂ ਜਿਹੜਾ ਤੁਸੀਂ ਕਿਰਾਇਆ ਘਰ ਦਾ ਦਿੰਦੇ ਹੋ ਉਸ ਤੋਂ ਤਾਂ ਘੱਟ ਕਿਸ਼ਤ ਆਵੇਗੀ। ਹੁਣ ਜਾਣਦੇ ਹਾਂ ਕਿ ਇਸ ਲਈ ਕਿਹੜੇ ਡਾਕੂਮੈਂਟ ਚਾਹੀਦੇ ਹਨ। ਜੇਕਰ ਤੁਹਾਡੇ ਕੋਲ ਨੈਸ਼ਨੈਲਿਟੀ ਹੈ ਤਾਂ ਸਿਟੀਜ਼ਨ ਕਾਰਡ ਚਾਹੀਦਾ ਹੈ, ਨਹੀਂ ਤਾਂ ਰੈਜ਼ੀਡੈਂਸੀ ਕਾਰਡ ਚਾਹੀਦਾ ਹੈ। ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਦਾ ਸਬੂਤ ਚਾਹੀਦਾ ਹੈ। ਜੇਕਰ ਕਿਸੇ ਬਿੱਲ 'ਤੇ ਤੁਹਾਡਾ ਨਾਮ ਹੈ ਜਾਂ ਰੈਂਟ ਕੰਟਰੈਕਟ ਜਾਂ ਜੁਨਤਾ ਪੇਪਰ ਚਾਹੀਦਾ ਹੈ। ਆਮਦਨ ਦੇ ਸਬੂਤ ਲਈ 3 ਸੈਲਰੀ ਸਲਿੱਪਾਂ, ਪਿਛਲੇ ਸਾਲ ਦੀ ਆਈਰੈਸ ਦਾ ਪੇਪਰ। ਜੇਕਰ ਤੁਸੀਂ ਕਿਸੇ ਕੋਲ ਕੰਮ ਕਰਦੇ ਹੋ ਤਾਂ ਵਰਕ ਕੰਟਰੈਕਟ ਚਾਹੀਦਾ ਹੈ।
ਜੇਕਰ ਤੁਸੀਂ ਖੁਦ ਦਾ ਕੰਮ ਕਰਦੇ ਹੋ ਤਾਂ ਤੁਹਾਡੀ ਓਪਨ ਐਕਟੀਵਿਟੀ ਵਾਲਾ ਸਰਟੀਫਿਕੇਟ ਚਾਹੀਦਾ ਹੈ। ਤੁਹਾਡੇ ਬੈਂਕ ਖਾਤੇ ਦੀ ਪਿਛਲੇ 6 ਮਹੀਨਿਆਂ ਦੀ ਸਟੇਟਮੈਂਟ ਵੀ ਲੱਗੇਗੀ। ਬਾਕੀ ਬੈਂਕ ਨੂੰ ਤੁਹਾਨੂੰ ਦੱਸਣਾ ਪੈਂਦਾ ਹੈ ਕਿ ਤੁਸੀਂ ਕਿੰਨੀ ਰਕਮ ਤੱਕ ਦਾ ਘਰ ਲੈਣਾ ਚਾਹੁੰਦੇ ਹੋ। ਜੇਕਰ ਤੁਸੀਂ ਕਿਸੇ ਏਜੰਸੀ ਰਾਹੀਂ ਇਹ ਕੰਮ ਕਰਦੇ ਹੋ ਤਾਂ ਉਹ ਇਹ ਕੰਮ ਖੁਦ ਹੀ ਕਰ ਲੈਂਦੇ ਹਨ। ਇਹ ਗੱਲ ਹੁਣ ਆਪਾਂ ਅੱਗੇ ਕਰਾਂਗੇ। ਹੁਣ ਇਹ ਸਮਝੀਏ ਕਿ ਇਹ ਸਭ ਕਿਵੇਂ ਕਰਨਾ ਹੈ। ਇਹ ਸਾਰੇ ਪੇਪਰ ਇਕੱਠੇ ਕਰਕੇ ਜਿਹੜੇ ਬੈਂਕ ਵਿੱਚ ਤੁਹਾਡਾ ਅਕਾਊਂਟ ਹੈ ਉਸ ਬੈਂਕ ਵਿੱਚ ਟਰਾਈ ਕਰੋ। ਜੇਕਰ ਤੁਹਾਡਾ ਬੈਂਕ ਤੁਹਾਨੂੰ ਨਾ ਕਰਦਾ ਹੈ ਤਾਂ ਤੁਸੀਂ ਦੂਸਰੇ ਬੈਂਕਾਂ ਵਿੱਚ ਵੀ ਟਰਾਈ ਕਰ ਸਕਦੇ ਹੋ। ਇਸ ਲਈ ਤੁਹਾਨੂੰ ਕਿਸੇ ਦੂਸਰੇ ਬੈਂਕ ਵਿੱਚ ਨਵਾਂ ਖਾਤਾ ਖੁਲਾਉਣ ਦੀ ਕੋਈ ਲੋੜ ਨਹੀਂ ਹੈ। ਨੋਵੋ ਬੈਂਕੋ, BPI, ਕਾਸ਼ਾ ਐਗਰੀਕਲਤੂਰਾ ਕਾਫੀ ਹੱਦ ਤੱਕ ਇਮੀਗ੍ਰਾਂਟਸ ਫੇਵਰ ਬੈਂਕ ਹਨ। ਕਈ ਵਾਰ ਬੈਂਕ ਜਿਹੜੇ ਡਾਕੂਮੈਂਟ ਦੱਸੇ ਹਨ ਇਹਨਾਂ ਤੋਂ ਇਲਾਵਾ ਕੋਈ ਐਕਸਟਰਾ ਡਾਕੂਮੈਂਟ ਵੀ ਮੰਗ ਸਕਦੇ ਹਨ। ਦੂਸਰਾ ਤਰੀਕਾ ਏਜੰਸੀ ਦੁਆਰਾ ਹੈ। ਪੁਰਤਗਾਲ ਵਿੱਚ ਬਹੁਤ ਸਾਰੀਆਂ ਘਰ ਵੇਚਣ ਵਾਲੀਆਂ ਏਜੰਸੀਆਂ ਹਨ, ਜਿਵੇਂ ਕਿ ਏਰਾ, 21st ਸੈਂਚੁਰੀ ਆਦਿ। ਜੇਕਰ ਤੁਸੀਂ ਜ਼ਿਆਦਾ ਸਿਰਦਰਦੀ ਨਹੀਂ ਲੈਣੀ ਚਾਹੁੰਦੇ ਤਾਂ ਤੁਸੀਂ ਇਹਨਾਂ ਏਜੰਸੀਆਂ ਨਾਲ ਵੀ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਫਾਇਦਾ ਇਹ ਹੈ ਕਿ ਇਹ ਲੋਨ ਵਗੈਰਾ ਦਾ ਕੰਮ ਖੁਦ ਹੀ ਕਰਵਾ ਦਿੰਦੇ ਹਨ ਅਤੇ ਘਰ ਵੀ ਲੱਭ ਦਿੰਦੇ ਹਨ। ਬਹੁਤ ਸਾਰੇ ਏਜੰਟ ਵੀ ਰੀਅਲ estate ਦਾ ਕੰਮ ਕਰਦੇ ਹਨ, ਉਹਨਾਂ ਨੂੰ ਵੀ ਮਿਲਿਆ ਜਾ ਸਕਦਾ ਹੈ। ਇੱਕ ਗੱਲ ਯਾਦ ਰੱਖੋ ਕਿ ਪੁਰਤਗਾਲ ਵਿੱਚ ਲੋਨ ਲੈਣਾ ਸੌਖਾ ਨਹੀਂ ਹੈ, ਪਰ ਇਸ ਸਕੀਮ ਦੇ ਤਹਿਤ ਬਹੁਤ ਸਾਰੇ ਬੈਂਕਾਂ ਨੇ ਆਸਾਨ ਕੀਤਾ ਹੋਇਆ ਹੈ। ਬੈਂਕਾਂ ਦੀ ਜਾਣਕਾਰੀ ਮੁਤਾਬਕ ਬਹੁਤ ਸਾਰੇ ਇਮੀਗ੍ਰਾਂਟਸ ਦੀਆਂ ਐਪਲੀਕੇਸ਼ਨਾਂ ਆ ਰਹੀਆਂ ਹਨ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ ਵੀਰ ਦੇ ਦੱਸਣ ਮੁਤਾਬਕ, ਜਿਨ੍ਹਾਂ ਨੂੰ ਕਿ ਮੈਂ ਪਰਸਨਲੀ ਵੀ ਜਾਣਦਾ ਹਾਂ, ਉਹਨਾਂ ਨੇ ਇਸ ਸਕੀਮ ਰਾਹੀਂ ਟਰਾਈ ਕੀਤਾ ਸੀ। ਉਹ ਪੁਰਤਗਾਲ ਵਿੱਚ ਉਬਰ ਚਲਾਉਂਦੇ ਹਨ ਅਤੇ ਚੰਗੇ ਪੈਸੇ ਉਹਨਾਂ ਦੇ ਬੈਂਕ ਅਕਾਊਂਟ ਵਿੱਚ ਆਉਂਦੇ ਹਨ। ਪਰ ਬੈਂਕ ਵੱਲੋਂ ਉਹਨਾਂ ਦੇ ਲੋਨ ਲਈ ਹਾਂ ਕਰ ਦਿੱਤੀ ਗਈ ਸੀ, ਪਰ ਉਹਨਾਂ ਕੋਲੋਂ ਕਿਸੇ ਪੁਰਤਗਾਲ ਨੈਸ਼ਨੈਲਿਟੀ ਵਾਲੇ ਦੀ ਗਵਾਹੀ ਮੰਗੀ ਗਈ ਸੀ, ਭਾਵ ਕਿ ਗਰੰਟੀ ਮੰਗੀ ਗਈ ਸੀ, ਕਿਉਂਕਿ ਬੈਂਕ ਬਹੁਤ ਤਰ੍ਹਾਂ ਨਾਲ ਖੁਦ ਨੂੰ ਸੇਫ ਰੱਖਦੇ ਹਨ। ਬਾਕੀ ਜੇਕਰ ਤੁਸੀਂ ਟਰਾਈ ਕਰਦੇ ਹੋ ਅਤੇ ਗਵਾਹੀ ਮੰਗੀ ਜਾਂਦੀ ਹੈ ਤਾਂ ਤੁਸੀਂ ਕਿਸੇ ਆਪਣੇ ਸੱਜਣ ਮਿੱਤਰ ਜਾਂ ਰਿਸ਼ਤੇਦਾਰ ਜਿਸ ਕੋਲ ਨੈਸ਼ਨੈਲਿਟੀ ਹੈ ਉਸ ਦੀ ਗਵਾਹੀ ਪਵਾ ਸਕਦੇ ਹੋ। ਇਸ ਪੋਡਕਾਸਟ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਸੀ ਕਿ ਤੁਸੀਂ ਇਸ ਕਾਨੂੰਨ ਨੂੰ ਪੰਜਾਬੀ ਵਿੱਚ ਸਮਝ ਸਕੋ ਅਤੇ ਜੇਕਰ ਕੋਈ ਫਾਇਦਾ ਲੈ ਸਕਦਾ ਹੈ ਤਾਂ ਫਾਇਦਾ ਲੈ ਸਕੋ। ਇੱਥੇ ਇੱਕ ਬੇਨਤੀ ਹੈ ਕਿ ਜੇਕਰ ਕੋਈ ਪੰਜਾਬੀ ਵੀਰ ਜਾਂ ਹਿੰਦੀ ਬੋਲਣ ਵਾਲਾ ਪੁਰਤਗਾਲ ਵਿੱਚ ਰੀਅਲ estate ਏਜੰਟ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਤਾਂ ਜੋ ਆਪਾਂ ਇੱਕ ਪੋਡਕਾਸਟ ਕਰੀਏ ਅਤੇ ਲੋਕਾਂ ਦੀ ਮਦਦ ਕਰ ਸਕੀਏ। ਇਸ ਪੋਡਕਾਸਟ ਪ੍ਰਤੀ ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਕਮੈਂਟ ਜ਼ਰੂਰ ਕਰੋ। ਕਾਨੂੰਨ ਵਿੱਚ ਬਹੁਤ ਕੁਝ ਲਿਖਿਆ ਹੈ, ਪਰ ਕੋਸ਼ਿਸ਼ ਕੀਤੀ ਹੈ ਮੇਨ ਚੀਜ਼ਾਂ ਦੱਸਣ ਦੀ। ਤੁਸੀਂ ਇਸ ਬਾਰੇ ਵੈੱਬਸਾਈਟ 'ਤੇ ਵੀ ਪੜ੍ਹ ਸਕਦੇ ਹੋ। ਸ਼ੇਅਰ ਜ਼ਰੂਰ ਕਰੋ। ਚੈਨਲ ਬਾਰੇ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ। ਧੰਨਵਾਦ।